पंजाब दे सब तो ज़्यादा वीज़ा लैन वाली इकलौती कंपनी होम ग्लोबल जी पिछले 3 दिनों के 17-18 वीज़े लै चुके ऑलरेडी जेडे 5.5 बैंड के उपर से किसी के 1.5 किसी के 2.5 किसी के 3.5 हिस्ट्री रीक्रिएट जी हुई है 5.5 बैंड के वीज़े लगने शुरू हो गए 6 ओवरऑल चाहिए है चाहे तो फस्ट टाइम अपलाई करना है चाहे तो किसी भी कंट्री तो मल्टीपल टाइम रिफ्यूज़ हो गए चाहे कैनेडा तो रिफ्यूज़ हो गए कैनेडा स्टूडेंट वीज़ा हासिल करना चाहते हो ओम ग्लोबल ना कोई एप्लीकेशन फीस चार्ज करेगा ना कॉलेज फीस चार्ज करेगा तो ना एम्बेसी फीस चार्ज करेगा ओम ग्लोबल ऐसी कंपनी जिन्हें स्पाउस वीज़े पंजाब सब तो ज़्यादा ले है साढ़े को सिंगल के भी वीज़े है साढ़े को स्पाउस के वीज़े और स्पाउस विद किड मैं लगता नहीं किसी भी एजेंट ने तुम्हें विद किड वीज़ा दिखाए हो सो विद किड वीज़ा लैन वाली भी इकलौती कंपनी बहुत सारी एप्लीकेशन ऐसा सगिया कि स्टिल अप्रोच कर रहे थे बट सानू इंस्ट्रक्शन कि 6 इंच तक ही फाइल लैन उड़ते ही वीज़ा लगे सो कई लोगों के कई एजेंट्स ने भी ये चीज़ कहता लै भी ओम ग्लोबल रज गया ओम ग्लोबल वीज़े लैके रज गया ओम ग्लोबल पैसे कमा के हूँ इन्हों लोड़ नहीं काफ़ी बच्चे ऐसे थे जिन्हों की ड्रीम डेस्टिनेशन कैनेडा सी उन्होंने वीज़े की थान पर मिलियाँ रिफ्यूज़ना कई एप्लीकेशन ऐसा सगिया कि जिद छे बारी बच्चे रिफ्यूज़ कराया वो कहते हैं ना कि वक्त इको जा नहीं रहा चेंज नेचर का रूल है जो दिन है तो रात भी है इस तरीके इमीग्रेसन इंडस्ट्री की गल करते हैं जे वीज़ा ग्रांट होंगे है कित ना कि रूल की स्ट्रिकनैस भी है तो जिते वीज़ा की स्ट्रिकनैस है तो उत्थे वीज़ा की रिलैक्सेशन भी है सो अच गल करा कैनेडियन स्टूडेंट वीज़ा के बारे थोड़ा जहा बैक जाने कुछ साल 2016 के तकरीबन गल करते हैं पुनीत भाजी कैनेडा दे विच सीगे कैनेडा च काम कर रहे थे सो काफ़ी कॉलेजेस दे नाल डिस्कशन हुई तो काफ़ी लॉयर जी सा अपनी लॉ टीम हैगी है उन्होंने डिस्कशन हुई कि 5.5 बैंड के वीज़ा लगनगे उदों जो काम करना शुरू किया तो बड़े व्डे पद्धर के वीज़ा ग्रांट होए सेम हिस्टरी रिपीट हुई 2019 दे विच कि एक मड्यूल 5.5 बैंड दो मड्यूल 5.5 दे विच वीज़ा लगनगे उस समय के पंजाब दे सब तो ज़्यादा वीज़ा लैन वाली इकलौती कंपनी ओम ग्लोबल जी जदों वीज़ा की शुरुआत की थी, सब तो पहले शुरू भी असी किते तो जदों 5.5 बैंड ते वीज़े आने बंद होए सो पुनीत सर कहिंदे जी जिन्नियां वीज़े एप्लीकेशन लगानियां सीगियां लगा लियां हुण फाइल जिहड़ी लैनी है 6 इंच दे नाल लईओ कि जिन्ने वीज़े लगने सीगे 5.5 ते लग गए हुण नहीं लगने हुण 6 इंच नूं ही हाँ करियो 5.5 बैंड नूं असी रोकिया सो बहुत सारी एप्लीकेशन ऐसा सगिया कि स्टिल अप्रोच कर रहे थे बट सानू इंस्ट्रक्शन सगिया कि 6 इंच तक ही फाइल लैनी है उड़ते ही वीज़ा लगनगे सो कई लोगों के तो कई एजेंट्स ने भी ये चीज़ कहता लै भी ओम ग्लोबल रज गया ओम ग्लोबल वीज़े लैके रज गया ओम ग्लोबल पैसे कमा के हूँ इन्हों लोड़ नहीं है सो फाइलें लगियां लोगों ने उस चीज़ के उत्ते स्टिल कंटिन्यू रह के फाइलें लाइया 5.5 बैंड से बहुत व्डे पद्धर के उत्ते वीज़ा रिफ्यूजलों का सामना करना पड़ा काफ़ी बच्चे ऐसे सीगे जिन्हों की ड्रीम डेस्टिनेशन कैनेडा सी उन्होंने वीज़े की थान पर मिलियाँ रिफ्यूजलों तो 2023 स्टार्टिंग तक भी अगर आप चलते हैं बहुत सारे एजेंट ऐसे सीगे जिन्होंने 5.5 बैंड से स्टिल एप्लीकेशन लैनिया शुरू कीतिया किसी को 80,000 लिया किसी को 1,00,000 लिया किसी को 1.5 लाख लिया बच्चे की फाइल तो रिफ्यूज़ कराई उसके पैसे का तो समय का भी नुकसान कराया जिते इन्ने पैसे बर्बाद करने तो बाद बच्चा वीज़े की थान पर रिफ्यूज़ल लैके बैठा रहा और कई एप्लीकेशन ऐसा सगिया कि जिद छे बारी बच्चे रिफ्यूज़ कराया गया सो जदों कोई कंट्री वीज़ा देती है या रिजैक्शन देती है सो ये उस कंट्री के बारे पढ़ाई करनी पैंती है वो नवे रूल की है और की इस टाइम सनैरियो चल रहा उस एम्बेसी का वो बिहाफ से है सानू कोई परमात्मा वालों कोई उपरों आवाज़ नहीं आती कि 5.5 बैंड शुरू कर दो या 6 बैंड शुरू कर दो सो कंट्री का ट्रेंड है जेडे प्रेजेंस साड़ी कैनेडा दे विच रही है सानू उदा बहुत हद तक बेनीफिट मिलिया जिदे विच असी वीज़ा ले सके सो हिस्टरी जिहड़ी रिपीट हुई है अगेन सो जेडे बच्चे की चाह सी कि मैं कैनेडा जाके पढ़ाई करा 6 इंच ना आन करके कितने कितने स्टूडेंट नूं कॉम्प्रोमाइज़ करना पिया उन्हूं कॉम्प्रोमाइज़ करना पिया यूके वर्गी कंट्री च उन्हूं कॉम्प्रोमाइज़ करना पिया ऑस्ट्रेलिया वर्गी कंट्री च कॉम्प्रोमाइज़ करना पिया न्यूजीलैंड US वर्गी कंट्री च जिदा आपदा परिवारक मैंबर आपदा यार दोस्त
ਆਪਦਾ ਸਪਾਊਸ ਕੈਨੇਡਾ ਦੇ ਵਿੱਚ ਸੀਗਾ। ਸੋ ਅਲਟੀਮੇਟਲੀ ਬੱਚੇ ਨੂੰ ਆਸਟ੍ਰੇਲੀਆ, ਯੂਕੇ ਜਾਂ ਨਿਊਜ਼ੀਲੈਂਡ ਜਾਣਾ ਪਿਆ। ਅੱਜ ਹਿਸਟਰੀ ਰੀਕ੍ਰੀਏਟ ਹੋ ਰਹੀ ਹੈ ਅਗੇਨ। 10 ਅਗਸਤ ਦੀ ਅਪਡੇਟ ਆਈ ਸੀਗੀ, ਕਿਸੇ ਨੇ ਵੀ ਫਾਈਲ ਨਹੀਂ ਲਈ। ਸਟਿਲ ਐਸੀ ਕੰਪਨੀਆਂ ਨੇ, ਮੈਂ ਨਾਂ ਨਹੀਂ ਲਊਂਗਾ, ਹਜੇ ਵੀ 6 ਇੰਚ ਦੀ ਐਪਲੀਕੇਸ਼ਨ ਮੰਗ ਰਹੀ ਹੈ। ਸੋ ਰੀਸੈਂਟ ਅਸੀਂ ਵੀਜ਼ੇ ਹਾਸਲ ਕਰ ਲਏ, ਪਿਛਲੇ 3 ਦਿਨਾਂ ਦੇ ਵਿੱਚ 17-18 ਵੀਜ਼ੇ ਲੈ ਚੁੱਕੇ ਔਲਰੇਡੀ, ਜਿਹੜੇ 5.5 ਬੈਂਡ ਦੇ ਉੱਪਰ ਸੀਗੇ। ਕਿਸੇ ਦੇ 1 'ਚ 5.5, ਕਿਸੇ ਦੇ 2 'ਚ 5.5, ਕਿਸੇ ਦੇ 3 'ਚ 5.5। ਸੋ ਹਿਸਟਰੀ ਰੀਕ੍ਰੀਏਟ ਜਿਹੜੀ ਹੋਈ ਹੈ, 5.5 ਬੈਂਡ ਦੇ ਵੀਜ਼ੇ ਲੱਗਣੇ ਸ਼ੁਰੂ ਹੋ ਗਏ, 6 ਓਵਰਆਲ ਚਾਹੀਦੇ ਹੈ। 12th ਤੋਂ ਗ੍ਰੈਜੂਏਟ ਹੋ, ਮਾਸਟਰਸ ਕੀਤੀ ਹੈ ਜਾਂ ਕੋਈ ਡਿਪਲੋਮਾ ਕੀਤਾ, 6 ਬੈਂਡ ਤੁਹਾਡੇ ਓਵਰਆਲ ਨੇ, 2 ਮਡਿਊਲ 'ਚ 5.5, 1 'ਚ 5.5 ਜਾਂ 3 ਮਡਿਊਲ 'ਚ 5.5 ਅਜੇ ਕੈਨੇਡਾ ਵੀਜ਼ਾ ਗ੍ਰਾਂਟ ਕਰ ਰਿਹਾ। ਸੋ ਉਸ ਚੀਜ਼ ਦੇ ਉੱਤੇ ਆਉਂਦੇ ਹੋਏ, ਚਾਹੇ ਤੁਸੀਂ ਫਸਟ ਟਾਈਮ ਅਪਲਾਈ ਕਰਨਾ, ਚਾਹੇ ਤੁਸੀਂ ਕਿਸੇ ਵੀ ਕੰਟਰੀ ਤੋਂ ਮਲਟੀਪਲ ਟਾਈਮ ਰਿਫਿਊਜ਼ ਹੋ ਗਏ, ਚਾਹੇ ਕੈਨੇਡਾ ਤੋਂ ਰਿਫਿਊਜ਼ ਹੋ ਗਏ, ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰਨਾ ਚਾਹੁੰਦੇ ਹੋ, ਓਮ ਗਲੋਬਲ ਨਾ ਕੋਈ ਐਪਲੀਕੇਸ਼ਨ ਫੀਸ ਚਾਰਜ ਕਰੇਗਾ, ਨਾ ਕਾਲਜ ਫੀਸ ਚਾਰਜ ਕਰੂਗਾ, ਅਤੇ ਨਾ ਅੰਬੈਸੀ ਫੀਸ ਚਾਰਜ ਕਰੂਗਾ। ਸਾਰੇ ਪੈਸੇ ਉਦੋਂ ਲਾਂਗੇ ਜਦੋਂ ਤੁਹਾਡਾ ਵੀਜ਼ਾ ਗ੍ਰਾਂਟ ਹੋ ਜਾਏਗਾ। ਸੋ ਜੇਕਰ ਤੁਸੀਂ ਸਾਡੇ ਕਿਸੇ ਵੀ ਦਫ਼ਤਰ ਦੇ ਵਿੱਚ ਜਾਂਦੇ ਹੋ, ਤੁਹਾਨੂੰ ਕੋਈ ਵੀ ਸਾਡਾ ਟੀਮ ਮੈਂਬਰ ਕਹਿੰਦਾ ਕਿ ਐਪਲੀਕੇਸ਼ਨ ਫੀਸ ਲੱਗਣੀ ਹੈ, ਕਾਲਜ ਫੀਸ ਲੱਗਣੀ ਹੈ ਜਾਂ ਫਿਰ ਅੰਬੈਸੀ ਫੀਸ ਲੱਗਣੀ ਹੈ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਪੈਸੇ ਤੁਹਾਡੇ ਉਦੋਂ ਲਾਂਗੇ ਜਦੋਂ ਤੁਹਾਡਾ ਵੀਜ਼ਾ ਗ੍ਰਾਂਟ ਹੋ ਜੂਗਾ। ਇੱਕ ਪਾਸੇ ਉਹ ਵੀ ਏਜੰਟ ਸੀਗੇ ਜਿਨ੍ਹਾਂ ਨੇ ਡੇਢ ਲੱਖ ਰੁਪਏ ਪਹਿਲਾਂ ਲਿਆ। ਸੋ ਲੱਖ ਡੇਢ ਲੈ ਕੇ ਵੀ ਵੀਜ਼ਾ ਰਿਜੈਕਟ ਕਰਾਇਆ। ਮੈਂ ਪੈਸੇ ਉਦੋਂ ਲਾਂਗਾ ਜਦੋਂ ਤੁਹਾਡਾ ਵੀਜ਼ਾ ਗ੍ਰਾਂਟ ਹੋ ਜਾਏਗਾ। ਸੋ ਜਿਹੜੇ ਵੀ ਐਸੇ ਐਪਲੀਕੈਂਟ ਹੈ ਕੈਨੇਡਾ ਜਾਣਾ ਚਾਹੁੰਦੇ ਨੇ, ਜਨਵਰੀ ਇਨਟੇਕ ਦੇ ਵਿੱਚ ਸਾਡੇ ਕੋਲ ਸੀਟਸ ਅਵੇਲੇਬਲ ਹੈ, ਚਾਹੇ ਉਹ ਆਰਟਸ ਬੈਕਗਰਾਊਂਡ ਦਾ, ਕਾਮਰਸ ਦਾ, ਮੈਡੀਕਲ ਦਾ ਜਾਂ ਨੋਨ ਮੈਡੀਕਲ ਦਾ। ਪੈਸੇ ਉਦੋਂ ਲਾਂਗੇ ਜਦੋਂ ਤੁਹਾਡੇ ਹੱਥ 'ਚ ਤੁਹਾਡਾ ਵੀਜ਼ਾ ਹੋਊਗਾ। ਸੋ ਇਸ ਤੋਂ ਇਲਾਵਾ ਆਪਾਂ ਗੱਲ ਕਰ ਰਹੇ ਸੀਗੇ ਸਪਾਊਸ ਐਪਲੀਕੇਸ਼ਨ ਦੀ, ਕਿ ਜਿਹੜੇ ਉੱਥੇ ਆਲਰੇਡੀ ਜਾ ਚੁੱਕੇ ਸੀਗੇ। ਬਹੁਤ ਸਾਰੇ ਐਸੇ ਏਜੰਟ ਹੈ ਕਿ ਜਿਹੜੇ ਐਡ ਜ਼ਰੂਰ ਕਰਦੇ ਪਏ ਆ, ਕੈਨੇਡਾ ਭੇਜਾਂਗੇ ਸਿੰਗਲ ਵੀਜ਼ਾ ਦੇ ਉੱਪਰ। ਸਪਾਊਸ ਉਦੋਂ ਜਾਏਗਾ ਜਦੋਂ ਮੇਨ ਐਪਲੀਕੈਂਟ ਦਾ ਸਮੈਸਟਰ ਹੋ ਜਾਏਗਾ, ਸਮੈਸਟਰ ਹੋਣ ਤੋਂ ਬਾਅਦ ਅਪਲਾਈ ਹੋਏਗਾ। ਐਮਬੈਸੀ ਔਫੀਸਰ ਜਿਹੜੇ 5 ਤੋਂ 6 ਮਹੀਨੇ ਲੈਂਦਾ, 6 ਮਹੀਨੇ ਬਾਅਦ ਬੱਚਾ ਅਪਲਾਈ ਕਰਦਾ। ਜੇ ਤਾਂ ਪਹਿਲੇ ਅਟੈਂਪਟ 'ਚ ਵੀਜ਼ਾ ਲੱਗਦਾ ਹੈ ਤਾਂ ਉਹੀ ਬੱਚੇ ਜਿਹਨੂੰ ਸੁਪਨੇ ਦਿਖਾਏ ਜਾਂਦੇ ਆ ਕਿ ਭਾਈ ਸਮੈਸਟਰ ਬਾਅਦ ਚੱਲ ਜਾਏਗਾ, ਉਹ ਬੱਚਾ ਜਾਂਦਾ ਸਾਲ ਬਾਅਦ। ਅਤੇ ਜੇਕਰ ਉਹ ਐਪਲੀਕੇਸ਼ਨ ਡਿਕਲਾਈਨ ਹੁੰਦੀ ਹੈ, ਉਹੀ ਜਿਹਨੂੰ 6 ਮਹੀਨੇ ਦਾ ਵਾਅਦਾ ਕੀਤਾ ਸੀਗਾ, 1.5 ਤੋਂ 2 ਸਾਲ ਬਾਅਦ ਪਹੁੰਚਦਾ ਹੈ, ਜਿਹਦੇ 'ਚ ਆਲਮੋਸਟ ਬੱਚੇ ਦਾ ਪ੍ਰੋਗਰਾਮ ਵੀ ਕੰਪਲੀਟ ਹੋਣ ਵਾਲਾ ਹੋ ਜਾਂਦਾ ਹੈ। ਸੋ ਜੇਕਰ ਤੁਸੀਂ ਸਪਾਊਸ ਵੀਜ਼ਾ 'ਤੇ ਜਾਣਾ ਚਾਹੁੰਦੇ ਹੋ, ਜਿੱਦਾਂ 10 ਅਗਸਤ ਤੋਂ ਬਾਅਦ ਅਪਡੇਸ਼ਨ ਇੱਕ ਆਉਂਦੀ ਹੈ ਕਿ 6 ਓਵਰਆਲ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ, 60 ਸਕੋਰ PT ਨਾਲ ਅਪਲਾਈ ਕਰ ਸਕਦੇ ਹੋ। ਸਪਾਊਸ ਵੀਜ਼ਾ ਐਪਲੀਕੇਸ਼ਨ ਅੰਬੈਸੀ ਔਫੀਸਰ ਨੇ ਸਾਫ਼ ਆਪਣੀ ਵੈਬਸਾਈਟ ਦੇ ਉੱਪਰ ਲਿਖਿਆ ਹੋਇਆ ਕਿ ਜੇਕਰ ਤੁਸੀਂ ਸਪਾਊਸ ਵੀਜ਼ਾ ਐਪਲੀਕੇਸ਼ਨ ਇਕੱਠੀ ਲਾਉਂਦੇ ਹੋ, ਦੋਨਾਂ ਫਾਈਲਾਂ ਨੂੰ ਇਕੱਠਿਆਂ ਅਗਰ ਅਪਲਾਈ ਕੀਤਾ ਜਾਂਦਾ, ਅਸੀਂ ਉਹਦਾ ਪ੍ਰਾਇਓਰਿਟੀ ਬੇਸਿਸ ਦੇ ਉੱਤੇ ਬਹੁਤ ਜਲਦੀ ਰਿਜ਼ਲਟ ਦਾਂਗੇ। ਕਿਉਂਕਿ ਆਉਣਾ ਤੁਸੀਂ ਬਾਅਦ 'ਚੋਂ ਵੀ ਹੈ ਅਤੇ ਪਹਿਲਾਂ ਕਿਉਂ ਨਹੀਂ, ਟੈਕਸ ਬਾਅਦ 'ਚੋਂ ਵੀ ਪੇ ਕਰਨਾ, ਪਹਿਲੇ ਆਓ, ਪਹਿਲੇ ਕੰਮ ਕਰੋ ਅਤੇ ਪਹਿਲਾਂ ਟੈਕਸਿਸ ਪੇ ਕਰੋ, ਜਿਹਦੇ ਨਾਲ ਕੈਨੇਡਾ ਦਾ ਇਕਨੋਮੀ ਸਰਕਲ ਵੀ ਚੱਲਣਾ ਸ਼ੁਰੂ ਹੋ ਜਾਏ। ਸੋ ਜਦੋਂ ਤੁਸੀਂ ਫਾਈਲ ਇਕੱਠੀ ਲਾਉਂਦੇ ਹੋ, ਬਹੁਤ ਫਾਸਟ ਪ੍ਰੋਸੈਸਿੰਗ ਦੇ ਨਾਲ ਉਹਦਾ ਵੀਜ਼ਾ ਗ੍ਰਾਂਟ ਹੋਏਗਾ। ਔਰ ਇਹ ਵੀ ਚੀਜ਼ ਲਿਖੀ ਗਈ ਹੈ ਕਿ ਜਦੋਂ ਮੇਨ ਐਪਲੀਕੈਂਟ ਦੀ ਫਾਈਲ ਹੁਣ ਪਹਿਲਾਂ ਲੱਗੇਗੀ, ਸਪਾਊਸ ਦੀ ਫਾਈਲ 'ਚ ਬਾਅਦ 'ਚੋਂ ਲੱਗੇਗੀ, ਉਹਨੂੰ ਪ੍ਰਾਇਓਰਟੀ 'ਤੇ ਆਨਸਰ ਨਹੀਂ ਕਰਾਂਗੇ, ਉਹ ਐਪਲੀਕੇਸ਼ਨ ਡਿਲੇ 'ਚ ਰਹੇਗੀ। ਸਾਡਾ ਪਹਿਲਾ ਧਿਆਨ, ਸਾਡਾ ਪਹਿਲਾ ਕੰਸਿਸਟੈਂਸੀ ਔਰ ਫੋਕਸ ਜਿਹੜਾ ਰਹੇਗਾ ਉਹ ਸਪਾਊਸ ਵੀਜ਼ਾ ਇਕੱਠੀਆਂ 'ਤੇ। ਅਸੀਂ ਇਨਕਰੇਜ ਕਰਦੇ ਹਾਂ ਤੁਸੀਂ ਸਪਾਊਸ ਵੀਜ਼ਾ 'ਤੇ ਇਕੱਠੇ ਸਾਡੇ ਕੋਲ ਆਓ ਅਤੇ ਇਕੱਠਿਆਂ ਦਾ ਅਸੀਂ ਵੀਜ਼ਾ ਗ੍ਰਾਂਟ ਕਰਾਂਗੇ। ਵੀਜ਼ਾ ਗ੍ਰਾਂਟ ਤੋਂ ਯਾਦ ਆਉਂਦਾ, ਓਮ ਗਲੋਬਲ ਐਸੀ ਕੰਪਨੀ ਜਿਹਨੇ ਸਪਾਊਸ ਵੀਜ਼ੇ ਪੰਜਾਬ 'ਚ ਸਭ ਤੋਂ ਜ਼ਿਆਦਾ ਲਏ ਹੈ। ਸਾਡੇ ਕੋਲ ਸਿੰਗਲ ਦੇ ਵੀ ਵੀਜ਼ੇ ਹੈ, ਸਾਡੇ ਕੋਲ ਸਪਾਊਸ ਦੇ ਵੀਜ਼ੇ ਔਰ ਸਪਾਊਸ ਵਿਦ ਕਿੱਡ। ਮੈਨੂੰ ਲੱਗਦਾ ਨਹੀਂ ਕਿਸੇ ਵੀ ਏਜੰਟ ਨੇ ਤੁਹਾਨੂੰ ਵਿਦ ਕਿੱਡ ਵੀਜ਼ਾਸ ਦਿਖਾਏ ਹੋਣਗੇ। ਸੋ ਵਿਦ ਕਿੱਡ ਵੀਜ਼ਾਸ ਲੈਣ ਵਾਲੀ ਵੀ ਇਕਲੌਤੀ ਕੰਪਨੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਪਰਿਵਾਰਕ ਮੈਂਬਰਾਂ ਦੇ ਨਾਲ ਸਾਡੀ ਸੈਟਲਮੈਂਟ ਕੈਨੇਡਾ ਦੇ ਵਿੱਚ ਹੋਵੇ, ਤੁਸੀਂ ਓਮ ਗਲੋਬਲ ਦੀ ਟੀਮ ਨਾਲ ਰਾਬਤਾ ਕਰ ਸਕਦੇ ਹੋ ਜੀ। ਪੈਸੇ ਉਦੋਂ ਦੇਣੇ ਆ ਜਦੋਂ ਤੁਹਾਡਾ ਵੀਜ਼ਾ ਲੱਗ ਜੂਗਾ। ਸੋ ਹਜੇ ਵੀ ਮਨ 'ਚ ਕੋਈ ਸਵਾਲ ਹੈ, ਕੋਈ ਡਾਊਟ ਹੈ, ਤੁਸੀਂ ਸਾਡੀ ਟੀਮ ਨੂੰ ਮਿਲ ਸਕਦੇ ਹੋ, 91 61 92 67 'ਤੇ ਕਾਲ ਕਰ ਸਕਦੇ ਹੋ, ਜਾਂ ਕਿਸੇ ਵੀ ਬ੍ਰਾਂਚ ਦੇ ਵਿੱਚ ਮਿਲ ਕੇ ਆਪਣਾ ਕੈਨੇਡਾ ਜਾਣ ਦਾ ਸਿੰਗਲ ਜਾਂ ਪਰਿਵਾਰਕ ਮੈਂਬਰਾਂ ਦੇ ਨਾਲ ਸਪਨਾ ਸਾਕਾਰ ਕਰ ਸਕਦੇ ਹੋ ਅਤੇ ਸਾਰੇ ਪੈਸੇ ਦੇ ਸਕਦੇ ਹੋ ਵੀਜ਼ਾ ਲੱਗਣ ਤੋਂ ਬਾਅਦ। ਮੀਨਵਾਈਲ ਗੱਲ ਇਹ ਹੈ ਜੀ, ਰਿਸਕ ਤੁਹਾਡਾ ਕੋਈ ਨਹੀਂ ਰਹੇਗਾ, ਨਾ ਤੁਸੀਂ ਕੋਈ ਐਪਲੀਕੇਸ਼ਨ ਫੀਸ ਦੇਣੀ ਹੈ, ਨਾ ਤੁਸੀਂ ਕਾਲਜ ਫੀਸ ਦੇਣੀ, ਨਾ ਅੰਬੈਸੀ ਫੀਸ ਦੇਣੀ ਹੈ, ਔਰ ਇਨਟੇਕ ਵੀ ਜਨਵਰੀ ਲੈ ਕੇ ਦਾਂਗਾ। ਹੁਣੇ ਫੋਨ ਚੱਕੋ ਅਤੇ ਕਾਲ ਕਰੋ, 91 61 92 67। ਧੰਨਵਾਦ।